Hello everyone, I am Bariatric coordinator from Jammu Hospital Jalandhar. Today we have our patient Mr. Sarjeet Singh Gill who had undergone mini gastric bypass surgery 7 days ago. Let's share his experience, how he's feeling after 7 days of surgery. Hello sir. ਸਤਿ ਸ਼੍ਰੀ ਅਕਾਲ ਕੀ ਹਾਲ ਚਾਲ? ਠੀਕ ਠਾਕ ਤੁਸੀਂ 7 ਦਿਨ ਪਹਿਲਾਂ ਸਾਡੇ ਤੋਂ weight loss surgery ਕਰਾਈ ਸੀਗੀ, ਤੁਹਾਡਾ ਕਿੰਨਾ weight reduce ਹੋ ਗਿਆ? ਅੱਜ ਤੱਕ 4 ਕਿਲੋ ਦੀ ਫਰਕ ਪੈ ਗਿਆ ਤੇ ਤੁਹਾਨੂੰ ਸਰਜਰੀ ਤੋਂ ਪਹਿਲਾਂ ਕੀ ਪ੍ਰੋਬਲਮ ਸੀਗੀਆਂ ਔਰ weight ਤੋਂ ਇਲਾਵਾ ਤੁਸੀਂ ਸਰਜਰੀ ਕਰਾਉਣ ਦਾ ਡਿਸੀਜਨ ਲਿਆ? ਪ੍ਰੋਬਲਮ ਤਾਂ ਸੀ ਬੀਪੀ ਸੀ ਹਾਈਪਰਟੈਂਸ਼ਨ ਸੀ ਜੀ ਆਪਣੀ ਕੀ ਕਹਿੰਦੇ ਥਾਇਰੋਇਡ ਦੀ ਕੋਈ ਪ੍ਰੋਬਲਮ ਸੀ ਤੇ ਤੁਹਾਨੂੰ ਡਾਇਬੀਟਿਸ ਵੀ ਸੀਗੀ? ਹਾਂਜੀ ਡਾਇਬੀਟਿਸ ਵੀ ਸੀ ਹਾਂਜੀ ਵਿਦਿਨ 7 ਡੇਜ਼ ਤੱਕ ਡਾਇਬੀਟਿਸ ਜਿਹੜੀ ਹੈਗੀ ਉਹ ਕੰਟਰੋਲ ਆ ਗਈ ਹੈ? ਹਾਂਜੀ ਉਹ ਜਿਹੜੀ ਮੈਂ ਮੈਰਾਥਨ ਖਾਂਦਾ ਸੀ ਉਹ ਮੈਂ ਛੱਡੀ ਆ ਤੇ ਉਹਨਾਂ ਦਾ ਫਰਕ ਪਿਆ ਠੀਕ ਹੈ ਜੀ, ਤੁਹਾਡਾ 7 ਦਿਨ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸਰਜਰੀ ਦਾ? ਹਾਊ ਯੂ ਆਰ ਫੀਲਿੰਗ ਆਫਟਰ 7 ਡੇਜ਼? ਸਰਜਰੀ ਤਾਂ ਬਹੁਤ ਵਧੀਆ ਹੈ, ਜਿੱਦਾਂ ਹੀ ਬਹੁਤ ਬੜਾ ਖਾਸ ਸੀ, ਜਿੱਦਾਂ ਵੀ ਮੈਂ ਸੋਚਦਾ ਕਿ ਡਾਕਟਰ ਕਦੀ ਇਹਨਾਂ ਨੂੰ ਖਾਸ ਨਹੀਂ You are happy after the surgery? ਸੋ ਫਾਰ ਹੈਪੀ ਹਾਂ ਜੀ ਤੁਹਾਡਾ ਜੰਮੂ ਹਸਪਤਾਲ ਨਾਲ ਡਾਕਟਰ ਜੰਮੂ ਮੈਡੀਕਲ ਸਟਾਫ ਦੇ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਇੱਕ ਸਟਾਫ ਤਾਂ ਬਹੁਤ ਵਧੀਆ ਸੀ, ਡਾਕਟਰ ਜੰਮੂ ਵੀ ਬਹੁਤ ਵਧੀਆ ਜਿੱਦਾਂ ਜੀ ਕਾਫੀ ਜਿੱਦਾਂ ਜਿੰਨੇ ਸਵਾਲ ਮੈਂ ਪੁੱਛੇ ਸੀਗੇ ਸਾਰਾ ਜ਼ਮੀਨ ਜਵਾਬ ਦਿੱਤਾ ਸੀਗਾ ਸਰਦੀ ਦੇ ਨਾਲ ਕਾਫੀ ਸਾਰੇ ਲੋਕ ਚਾਹੁੰਦੇ ਜਿਨ੍ਹਾਂ ਨੇ ਆਪਰੇਟ ਕਰਵਾਇਆ ਸੀ, ਪਰ ਉਹਨਾਂ ਨਾਲ ਗੱਲ ਕਰੀਏ, ਹਰ ਕੋਈ ਡਰਦਾ ਹੈ, ਕੋਈ ਤੁਹਾਡਾ ਕੰਟੈਕਟ ਕਰਨਾ ਚਾਹੇ ਤਾਂ ਕਿੰਨਾ ਟਾਈਮ ਹੁੰਦਾ ਤੁਸੀਂ ਇਸ ਨੂੰ ਗਾਈਡ ਕਰ ਸਕਦੇ ਹੋ? ਹਾਂਜੀ ਇਹ ਲੋਕ ਗੱਲ ਨਹੀਂ ਤੁਸੀਂ ਆਪਣਾ ਨੰਬਰ ਇੱਕ ਵਾਰ ਸ਼ੇਅਰ ਕਰ ਦੋਗੇ ਐਂਡ ਵਾਟ ਇਜ਼ ਦ ਬੈਸਟ ਟਾਈਮ ਜਦੋਂ ਤੁਹਾਨੂੰ ਕੋਈ ਕਾਲ ਕਰੇ? ਬਸ ਤਾਂ ਦਿਨੇ ਦਿਨ ਹੀ ਵਧੀਆ ਹੁੰਦਾ ਪਰ ਰਾਤ ਨੂੰ ਵੀ ਕਰ ਸਕਦੇ ਹੁੰਦਾ। ਮੇਰਾ ਨੰਬਰ ਹੈਗਾ ਕੈਨੇਡਾ ਵਾਲਾ ਨੰਬਰ ਆ ਏਰੀਆ ਕੋਡ ਹੈਗਾ 250 216 5229 Okay, thank you so much for sharing your experience and all.